ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰੋ ਤੇ ਨਾਲ ਹੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਸਕਦੇ ਹੋ ਅਤੇ ਵੇਖ ਸਕਦੇ ਹੋ ਸਾਡੀ ਵੀਡੀਓਜ਼ ਸਭ ਤੋਂ ਪਹਿਲਾਂ। ਉਹ ਜੱਟਾਂ ਦਾ ਸੀ ਮੁੰਡਾ ਤੇ ਕਹਾਣੀ ਜੱਟ ਦੀ ਗੱਲ ਯਾਰੋ ਚੱਲ ਪੀ ਪੁਰਾਣੀ ਜੱਟ ਦੀ। ਜੰਮਿਆ ਸੀ ਕਾਕਾ ਵੰਡੀਆਂ ਸੀ ਲੋਹੜੀਆਂ, ਉਹ ਬਾਪੂ ਨੇ ਨਾ ਪੁੱਤ ਦੀਆਂ ਗੱਲਾਂ ਮੋਰੀਆਂ। ਹੌਲੀ ਹੌਲੀ ਪੜਨ ਸਕੂਲ ਵਾਰਤਾ, ਉਹ ਪੁੱਤ ਨੇ ਵੀ ਮਾਪਿਆਂ ਦਾ ਮੁੱਲ ਉਤਾਰਤਾ। ਬਾਰਵੀਂ ਚੋ ਨੰਬਰ ਲਿਆਇਆ ਰੱਜ ਕੇ, ਉਹ ਬਾਪੂ ਉਦੋਂ ਤੁਰਦਾ ਸੀ ਹਿੱਕ ਕੱਢ ਕੇ। ਚੁੱਕ ਲਿਆ ਕਰਜ਼ਾ ਜਹਾਜ਼ ਚਾੜਤਾ, ਕੱਲਾ ਪੁੱਤ ਮੁਲਕ ਵਿਗਾਨੇ ਵਾਰਤਾ। ਖੇਤੀਬਾੜੀ ਰੱਖੇ ਸੀ 2 ਕਿੱਲੇ ਜੱਟ ਦੇ, ਉਹ ਵੇਚ ਦਿੱਤਾ 1 ਪੈਰ ਹਿੱਲੇ ਜੱਟ ਦੇ। ਮਹਿੰਗੀ ਸੀ ਪੜ੍ਹਾਈ ਕੰਮ ਕਾਰ ਨਾ ਮਿਲੇ, ਅਦਲ ਵਿੱਚ ਆਈ ਜਾਂਦੇ ਸਿੱਕਰੇ ਗਿਲੇ। ਕਿਹੜੇ ਮੂੰਹ ਨਾ ਆਖਾਂ ਬਾਪੂ ਕੈਸ਼ ਕੱਲ ਦੇ, ਉਹ ਬੜੇ ਔਖੇ ਪੁੱਤ ਦੇ ਗੁਜ਼ਾਰੇ ਚੱਲ। ਪੂਨੇ ਉੱਤੇ ਘੱਟ ਗੱਲ ਹੋਣ ਲੱਗ ਪਈ, ਖੁਸ਼ੀ ਨਾਲ ਭਰੀ ਅੱਖ ਰੋਣ ਲੱਗ ਪਈ। ਸੁੰਨਾ ਸੁੰਨਾ ਘਰ ਵੱਡ ਖਾਵੇ ਜੱਟ ਨੂੰ, ਉਹ ਕਿਹੜਾ ਅੱਜ ਪੁੱਤ ਨਾ ਮਿਲਾਵੇ ਜੱਟ ਨੂੰ। ਗੱਲ ਅੱਗੇ ਆਉਣੀ ਬੜੀ ਕੌੜੀ ਮਿੱਤਰੋ, ਸਿਖਰਾਂ ਤੋਂ ਜਾ ਕੇ ਟੁੱਟੀ ਪੌੜੀ ਮਿੱਤਰੋ। ਚਾਦਰ ਤੋਂ ਵੱਧ ਪੈਰ ਨਾ ਪਸਾਰੀਏ, ਹਾਏ ਬੁੱਢੇ ਹੋ ਕੇ ਪੁੱਤ ਨਾ ਜਹਾਜ਼ ਚਾੜੀਏ। ਸੁੱਖ ਚੈਨ ਮਨ ਦਾ ਗੁਆ ਕੇ ਬਹਿ ਗਿਆ, ਸੋਚਾਂ ਵਿੱਚ ਕੇਰ ਸਿੰਘ ਅੱਧਾ ਰਹਿ ਗਿਆ। ਪੈ ਗਈ ਬਿੱਟੂ ਕੌਂਕੇ ਨੂੰ ਕਲਮ ਚੱਕਣੀ, ਹੱਥੀ ਦੂਰ ਪੁੱਤ ਸਤਾਉਣਾ ਪੈ ਗਿਆ। ਮਿਲਾਂਗੇ ਦੁਆਰਾ ਲੈ ਕੇ ਅੱਗੇ ਦੀ ਕਹਾਣੀ, ਬੇਲ ਦੀ ਕੀ ਪਾਪੜੀ ਏ ਜਿੰਦ ਮਰ ਜਾਣੀ। ਭੁੱਲ ਚੁੱਕ ਹੋਈ ਜੇ ਕੋਈ ਮਾਫ ਕਰਿਓ, ਸੁਣ ਕੇ ਬਾਈ ਜੀ ਇਨਸਾਫ ਕਰਿਓ, ਸੁਣ ਕੇ ਬਾਈ ਜੀ ਇਨਸਾਫ ਕਰਿਓ।